ਝੋਟੇ ਨੂੰ ਤਾਂ ਐਜ਼ ਆਲਵੇਜ਼ ਤੁਹਾਨੂੰ ਪਤਾ ਹੀ ਆ ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇਵਾਲਾ 20,000 ਫਾਲੋਅਰ ਇੰਸਟਾਗ੍ਰਾਮ ਤੇ ਉਹਨੇ ਕਹਿਤੀ ਗੱਲ ਤਾਂ ਵਾਇਰਲ ਕਰ ਦੋ ਜੀ ਹਨਾ ਇਹ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਆ ਕਾਲ ਦਿੱਤੀ ਆ ਜਸਟਿਸ ਵਾਲਾ ਨੇ ਇੱਕ ਇੱਕ ਪੰਜੀ ਤੋਂ ਯਾਰ ਕਿੱਥੇ ਤੱਕ ਬੰਦੇ ਨੇ ਕੀ ਚੀਜ਼ ਬਣਾਈ ਤਾਂ ਉਸ ਚੀਜ਼ ਨੂੰ ਦੇਖ ਕੇ ਲੋਕਾਂ ਨੇ ਬਹੁਤ ਜੱਜ ਕੀਤਾ ਠੀਕ ਆ ਅੱਲੇ ਜਿੰਨੇ ਵੱਡਾ ਆ ਅੱਬੀ ਮੂਸੇਵਾਲਾ ਜੀਤੇ ਅਰੇ ਦੀ ਦੁਨੀਆ ਤੇ ਨਾਮ ਰਹੂਗਾ ट्विटर बनाओ हैशटैग यूज करो ਤੇ ਵੱਧ ਤੋਂ ਵੱਧ ਹੈਸ਼ਟੈਗ ਜਿੰਨੇ ਯੂਜ਼ ਕਰ ਸਕਦੇ ਹੋ ਦਿਨ ਦੇ ਵਿੱਚ ਕਰੋ ਤੇ ਬਾਕੀ ਜਿਹੜੀ ਸਿੱਧੂ ਬਾਈ ਦੀ ਫੈਮਿਲੀ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਆ ਕਾਲ ਦਿੱਤੀ ਆ ਜਸਟਿਸ ਵਾਲਾ ਰਜਿਸਟਰ ਲੱਖ ਸਾਈਨ ਕਰਨੇ ਆ ਕੋਈ ਵੱਡੀ ਗੱਲ ਨਹੀਂ ਸਿੱਧੂ ਮੂਸੇਵਾਲੇ ਜਿੰਨੇ ਪਿਆਰ ਕਰਨ ਵਾਲੇ ਨੇ ਭਰਾ ਭੈਣ ਨੇ ਠੀਕ ਆ ਪਿਆਰ ਦਿੰਦੇ ਆ ਸੋ ਆਪਾਂ ਉਸ ਚੀਜ਼ ਨੂੰ ਦਿਨਾਂ ਦੇ ਵਿੱਚ ਕੰਪਲੀਟ ਕਰ ਹੀ ਦੇਣਾ ਸਹੀ ਆ ਕਿ ਉਹ ਰਜਿਸਟਰ 'ਤੇ ਲੱਖ ਸਾਈਨ ਚਾਹੀਦੇ ਆ ਜਸਟਿਸ ਵਾਸਤੇ ਅਤੇ ਆਪਣੇ ਜੋ ਵੀ ਵਿਚਾਰ ਨੇ ਠੀਕ ਆ ਉਸ ਚੀਜ਼ ਦੇ ਲਿਖ ਸਕਦੇ ਤੁਸੀਂ ਜਾ ਕੇ ਰਜਿਸਟਰ ਦੇ ਉੱਤੇ ਤਾਂ ਜ਼ਰੂਰ ਉਸ ਚੀਜ਼ ਨੂੰ ਅੱਗੇ ਲੈ ਕੇ ਆਓ ਅਤੇ ਬਾਕੀ ਇੱਕ ਚੀਜ਼ ਹੋਰ ਚਲੋ ਬਾਅਦ 'ਚ ਕਰਦੇ ਹਾਂ ਇਸ ਦੇ ਉੱਤੇ ਗੱਲ ਬਾਕੀ ਅੱਜ ਦਾ ਗਾਣਾ ਸਟਾਰ ਅੱਜ ਦਾ ਗਾਣਾ ਸਟਰੀਟ ਲੋਰੀ ਆਰਟਿਸਟ ਬਾਏ ਡਿਵਾਈਨ ਫੀਚਰਿੰਗ ਆਰਟਿਸਟ ਵਜ਼ੀਰ ਪਾਤਰ ਅਤੇ ਲੇਬਲ ਹੈਗਾ ਵਾ ਗਲੀ ਗੈਂਗ ਅਤੇ ਮਾਸ ਅਪੀਲ ਜਿਹੜਾ ਓਫੀਸ਼ੀਅਲ ਯੂਟਿਊਬ ਚੈਨਲ ਆ ਜਿੱਥੇ ਆਇਆ ਵਾ ਗਾਣਾ ਡਿਵਾਈਨ ਦੇ ਜਿਹੜਾ ਓਫੀਸ਼ੀਅਲ ਓਰੀਜਨਲ ਯੂਟਿਊਬ ਚੈਨਲ ਯੈਸ ਅਤੇ ਸੁਣਦੇ ਹਾਂ ਦੇਖਦੇ ਹਾਂ ਵੱਧਦੇ ਹਾਂ ਵੀਡੀਓ ਵੱਲ ਸਟੇ ਕਰਦੀ ਸ਼ੁਰੂ ਲੈਟਸ ਸੀ गली गैंग डीवाई मेरा भाई गली गैंग बड़ी होट आ गया हम हीट लेकर सारा पूरा स्ट्रीट लेकर बड़ा सा नसीब लेकर आ गया हम स्ट्रीट लेकर पेन से नसीब लेकर कंधों पे ड्रीम लेकर आ गया हम हीट लेकर सारा पूरा स्ट्रीट लेकर बड़ा सा नसीब लेकर आ नसीब भी चक लिया मोढ़ियां ते ड्रीम भी आ जिंदगी ਤਾਂ ਲੰਘ ਗਿਆ ਇੱਕ ਹੋਰ ਨਹੀਂ ਗੁੱਡੀ ਅੱਜ ਵੀ ਐ ਚੜੀ ਨਾ ਹੀ ਕੱਟੀ ਡੋਰ ਨਹੀਂ ਟੁੱਟੀ ਨਾ ਕੋਈ ਟੁੱਟੀ ਡੋਰ ਨਹੀਂ ਘੈਂਟ ਯਾਰ ਘੈਂਟ ਲੋਕ ਕਹਿੰਦਾ ਚੱਲਦੇ ਪਏ ਆ ਸਟੇਬਲ ਆ ਪੀਕ ਦੇ ਉੱਤੇ ਆ ਉਹ ਦਿਨ ਜ਼ਿੰਦਗੀ ਦਾ ਨਿਕਲ ਗਿਆ ਬਟ ਉੱਥੇ ਹੀ ਬੈਠੇ ਆ ਬੜੇ ਲੋਕੀ ਖਿੱਚੀ ਜਾਂਦੇ ਆ ਜੇ ਉਹ ਕੋਈ ਫਰਕ ਨਹੀਂ ਕਹਿੰਦਾ ਆ ਗਿਆ ਹੀਟ ਲੈ ਕਰ ਸਾਰਾ ਪੂਰਾ ਸਟਰੀਟ ਲੈ ਕਰ ਬੜਾ ਸਾ ਨਸੀਬ ਲੈ ਕਰ ਕੀ ਵਾਈ ਤੇਰਾ ਭਾਈ ਗਲੀ ਗੈਂਗ ਨਸੀਬ ਲੇਕਰ ਕੰਦੋ ਬੇ ਡ੍ਰੀਮ ਲੇਕਰ ਹੱਥੀ ਅੰਬਰਾਂ ਨੂੰ ਪਾਉਂਦੇ ਰੱਖ ਧਰਤੀ ਤੇ ਪੈਰ ਰਾਤਾਂ ਕਾਲੀਆਂ ਦੇ ਹਾਣੀ ਰਹਿੰਦਾ ਸੂਰਜਾਂ ਨਾ ਵੈਰ ਦਾ ਬੀਜ ਲਾ ਕੇ ਤੁਰੇ ਕੁੰਮੇ ਮਰਕ ਦੇ ਟਾਇਰ ਗੀਤ ਵਾਜ਼ਰ ਦਾ ਵੱਜੇ ਸਾਇਲੈਂਸ ਤੇ ਰਹਾ ਸ਼ਹਿਰ ਬੋਲ ਹੱਸਣ ਬਸਲੇ ਕਾਦਿਆ ਜੋੜ ਨੀਨੀ ਗੁੱਡੀ ਅੱਜ ਕੈਂਡ ਲੇਰਿਕਸ ਯਾਰ ਕਹਿੰਦਾ ਯੂਜ਼ੀ ਲੱਗੀ ਹੋਈ ਆ ਮਰਕ ਦੇ ਟਾਇਰ ਘੁੰਮਦੇ ਮਰਕ ਮਰਸਡੀਜ਼ ਜਿਹੜੀ ਬਾਈ ਕੋਲੇ ਹੈਗੀ ਆ ਉਹਦੀ ਗੱਲ ਕਰ ਰਿਹਾ ਬਾਜ਼ਰ ਦੇ ਗਾਣੇ ਵੱਜਦੇ ਕਹਿੰਦਾ ਸ਼ਹਿਰ ਤਰਾਂ ਸ਼ਾਨ ਸ਼ਾਨ ਦਾ ਸਾਇਲੈਂਟ ਰਾਜਾ ਮਈ ਵੀਡੀਓ ਕ੍ਰੀਏਟ ਕਰੋ ਵੀਡੀਓ ਮਾਈਂਡ ਮੈਂ नसीब लेकर आ गए हम स्ट्रीट लेकर पेन से नसीब लेकर कंधों पे ड्रीम लेकर ये है रोड वाली जिंदगी करते नहीं बोला ऐसे कोड़ वाली जिंदगी हर मोड़ पे है म्यूजिक चेक करो जिद्दा ही पहला म्यूजिक और चलता पे जो डिवाइन ने शुरू किया म्यूजिक पीछे चेंज हो गया
क्या कंपोजिशन की थी यार, सैल्यूट मैन, सैल्यूट डिवाइन तेरा भाई कैड फील करो म्यूजिक वीडियो का, अपने आप इमेजिन करो माइंड च क्रिएट करो गाने नु लेके, ठीक है लिरिक्स दे नाल नाल कैड पूरा सिस्टम ओके रिकॉर्ड किया होया। आ गया हम हीट लेकर सारा पूरा स्ट्रीट लेकर बड़ा सा नसीब लेकर, आ गए हम स्ट्रीट लेकर पेन से नसीब लेकर कंधों पे ड्रीम लेकर। ये है रोड वाली जिंदगी, करते नहीं बोलना वैसे कोड वाली जिंदगी, हर मोड पे है गंदगी, प्यार नशा कंपनी, छीन लेते रेसिपी, भूख लगी मेंटली तो पैसा देता थेरेपी, घर पे ताने तो साथ नहीं बिठा रहे, नंगे पैर वाले अब बन गए सितारे, काला पानी वाले बैठे समंदर किनारे, अब 5 साल की डिग्री नंगे पैर, मतलब बहुत गरीबी देखी आ, कितों उठे आ, सही आ एक गली दे विचों उठे, गली गैंग वो वाला सिस्टम सही आ, ते आज कित्थे बैठे हैं, आज लेवल आ कोई पीक दे उठे आ, ठीक है बंदा कैंड काम चलदा पिया सीरियसली, मैं मूवी बनी बंदे ते एवें नहीं बनी कैंड यार कैंड, जे बंदे ने कोई अचीव कीता कितों उठ के सही आ ता ओही बंदे दी गल्लां हुंदियां ने, होर भी बहुत ने नाम बने सही आ, सिद्धू मूसे वाले दी गल क्यों हुंदी आ भाई जी, आप बनिया जिदा बी के फादर साहब बी के मदर कहते ने कहा भी 5-7 किले होंगे साढ़े सही है, तो अज जमीन बनाई यार हवेली बनाई, ठीक है बंदे ने आपके दम से मेहनत से बनाई, पता नहीं यार ज्यादा हो ना कि बंदा खार खा रहा इस गलों के यार, वो बंदे ने 2 नंबर की कमाई आ भी बेला बैठा कमाई जा रहा यार, असी खार खाई हक की कमाई मेहनत लगन नाल दिलों साफ अपने काम के नाल पूरा लॉयल रह के बंदे ने एक एक पंजी तो यार कितने तक बंदे ने की चीज बनाई, तो उस चीज़ को देख के लोगों ने बहुत जज किया, ठीक है बहुत उस बंदे मेंटली अपसेट किया, हर एक बंदा ही आंदा विच भाई इस चीज़ के जिहड़े जाली चैनल ने वह भी आउंदे ने, होर भी जिहड़े लटरम पटरम बाई बाई करदे फिरदे वह भी विच ही आउंदे ने, सही है डिवाइना तां ही बणदी है भाई, हां मतलब उहनूं भी पता कि इह भी किहड़े लैवल तों उठिया, सही है पर सिद्धू भाई भी किहड़े लैवल तों उठिया ओह सिस्टम सीरियसली, पर 7 साल वो काटे, 10 साल का पैसा कैसे 10 दिन में छापे, 10 दिन में खाते जो तू डस्टबिन में डाले, और सन वी मेक इट रेन सी के बाल्टी से नहाने, सुनाते स्ट्रीट लोरी साउथ बॉम्बे से थाने, पंजाब के हीरो से गुजरात के शाने, इज्जत मेरे स्किल्स के सो में सो, आई गॉट द स्ट्रीट्स ऑन लॉक अपने हाथ में कोड, और थूकते जब माइक पे हर शब्द दे तो ये सड़क की रात तू हम पे छोड़, असले से ज्यादा भूख से मरते लोग, अपने खुद के हक के लिए यहाँ पे लड़ते लोग, अब बढ़ सीरियसली असले तो बद भुख ना लोग की मरते भी गल फैक्ट आ बिल्कुल भाई, आजकल अपने हक लिए इथे लड़दे लोग, हां सीरियसली भाई ये फैक्ट आ रियलिटी, बंदा एदी लिरिक्स ना सीरियसली बंदा ये लिरिक्स लिखदा रैप करदा यार, एदे ना रैप दे विच जज्बात दा मैसेज हुंदा जो चल रहा अपने नेड़े तेड़े सी है, जो वर्ड दे विच चलदा उस चीज़ उत्ते बंदा लिखदा, ये नहीं कि कल्ला तैड़ पैड़ जीव, सो यही चीज़ा मैनूं लगदा ज़्यादा मैनूं जित तक लगदा भाई ये चीज़ा सिद्धू भाई नूं अट्रैक्ट करदियां होणियां, हां क्योंकि भाई भी हकीकत लिखदा, हकीकत लिखदा सीगा कि जो उहदे आले दुआले हुंदा जो उहदे नाल हुंदा उह डिवाइन भी उही चीज़ करदा सीरियसली, सो यार ਤਾਂ ਇਹੀ ਚੀਜ਼ ਦੀ ਯਾਰੀ ਦਾ ਇੱਕ ਕਹਿ ਸਕਦੇ ਆ ਵੀ ਬੰਦੇ ਨੇ ਡੀਵਾਈਨ ਯਾਰ ਬੰਬੇ ਦਾ ਦੇਖ ਲਾ ਇੱਕ ਬੰਦਾ ਲੈਵਲ ਆ ਸਹੀ ਆ, ਤੇ ਜਦੋਂ ਮੂਸ ਡਿੱਲਾ ਰਿਕਾਰਡ ਹੋਇਆ ਸੀ ਮੋਹਾਲੀ ਸੀਗਾ, ਸਟੂਡੀਓ ਬੈਠੇ ਆਰਾਮ ਨਾਲ ਸੋਫੇ ਤੇ, ਕੋਈ ਗਾਰਡ ਨਹੀਂ ਕੋਈ ਸਕਿਉਰਟੀ ਜਾਂ ਕੋਈ ਵੱਡੇ ਵੱਡੇ ਹੋਟਲ ਨਹੀਂ, ਸਟੂਡੀਓ ਸੋਫੇ ਤੇ ਬੈਠੇ ਆਰਾਮ ਨਾਲ ਚਿੱਲ ਕਰਦੇ ਪਏ ਸੀ, ਘੈਂਟ ਮੈਨ ਘੈਂਟ बोझ से निकलता है फलते सोच, पेट भरने के लिए करते जो जो करना ना चाहते, मरना है ठीक पर तलवे ना चाटे, बेटा बना स्टार सर पे मम्मी का हाथ है, हम है बाकी बाजू कर दे, अब बाजी घर में हम मुझसे आला जैसे, सच्चाई मेरे पास जैसे मुझसे आला लिखे, रैप करे जैसे मैं सिद्धू भाई कहिंदा वी मैनू इंस्पायर मेरी माम करे सोहणी है ना वी ओतों जिहड़ा ओह गाणे दे विच ओदों वी कहिंदा होए कि जदों ਵੀ ਪੁੱਤ ਮੈਨੂੰ ਮੇਰੀ ਮਾਂ ਨੇ ਸਿਖਾਇਆ ਵੀ ਜਦੋਂ ਤੇਰੀ ਜ਼ਮੀਰ ਮਰ ਗਈ ਮਰ ਜਾਏ ਪੁੱਤ ਕੋਈ ਜਿਉਣ ਦਾ ਨਾ ਪਿਆਰਾ, ਉਹ ਚੀਜ਼ ਬਾਈ ਨੇ ਵੀ ਫੀਲ ਕੀਤੀ ਜਾਂ ਇਹਦੇ ਨਾਲ ਵੀ ਉਹ ਚੀਜ਼ ਐਕਚੁਅਲੀ ਯਾਰ ਹਿਊਮਨ ਨੇਚਰ ਆ, ਜਿਹੜਾ ਬੰਦਾ ਨੀਚੋਂ ਉੱਠਦਾ ਨਾ ਗਰਾਊਂਡ ਤੋਂ ਡਾਊਨ ਪੂਰਾ ਥੱਲਿਓਂ ਜਿਹਨੇ ਗਰੀਬੀ ਦੇਖੀ ਆ ਉਹ ਫੈਮਿਲੀ ਨਾਲ ਬਹੁਤ ਕਨੈਕਟਡ ਹੁੰਦਾ ਬੰਦਾ, ਹਾਂ ਮਤਲਬ ਕਿ ਤੂੰ ਏਦਾਂ ਕਿਸੇ ਦਾ ਮਾੜਾ ਨਹੀਂ ਸੋਚਣਾ ਕੋਈ ਚੱਕਰ ਨਹੀਂ, ਵੀ ਦੋ ਟਾਈਮ ਰੋਟੀ ਖਾ ਰਹੇ ਹਾਂ ਜਾਂ ਕੁਛ ਆ ਕੋਈ ਚੱਕਰ ਨਹੀਂ, ਇਹਦਾ ਸ਼ੁਕਰ ਮਨਾਓ ਹੈ ਨਾ, ਉਸ ਚੀਜ਼ ਨੂੰ ਦੇਖ ਦੇਖ ਕਿੱਥੇ ਤੱਕ ਪਹੁੰਚੇ ਇਹ ਬੰਦੇ ਉਹ ਚੀਜ਼ ਦੱਸਦੇ ਪਿਆ, ਕਹਿੰਦਾ
ਛੱਡੋ ਯਾਰ ਕਿਸ ਲੈਵਲ ਤੱਕ ਦੇ ਲਿਰਿਕਸ ਅਪੀਲ ਕਰਿਓ ਚਲੋ ਤੇ ਜਬ ਮਾਈਕ ਪੇ ਹਰ ਸ਼ਬਦ ਦੇ ਥੋਪ ਕੇ ਸੜਕ ਕੀ ਰਾਤ ਤੂੰ ਹਮ ਪੇ ਛੋੜ ਅਸਲੇ ਸੇ ਜ਼ਿਆਦਾ ਭੁੱਖ ਸੇ ਮਰਤੇ ਲੋਕ ਆਪਣੇ ਖੁਦ ਕੇ ਹੱਕ ਕੇ ਲਈ ਯਹਾਂ ਪੇ ਲੜਤੇ ਲੋਕ ਬੜਤੇ ਬੋਝ ਸੇ ਨਿਕਲਤੇ ਹੈ ਫਲਤੇ ਸੋਚ ਪੇਟ ਭਰਨੇ ਕੇ ਲਈ ਕਰਤੇ ਜੋ ਕਰਨਾ ਨਾ ਚਾਹਤੇ ਮਰਨਾ ਹੈ ਠੀਕ ਪਰ ਤਲਵੇ ਨਾ ਚਾਟੇ ਬੇਟਾ ਬਣਾ ਸਟਾਰ ਸਰ ਪੇ ਮੰਮੀ ਕਾ ਹਾਥ ਹੈ ਹਮ ਹੈ ਬਾਕੀ ਬਾਜੂ ਕਰ ਦੇ ਬਾਜ਼ੀ ਘਰ ਮੈਂ ਹਮ ਮੁਸੇ ਵਾਲਾ ਜੈਸੇ ਸੱਚਾਈ ਮੇਰੇ ਪਾਸ ਜੈਸੇ ਮੁਸੇ ਵਾਲਾ ਲਿਖੇ ਰੈਪ ਕਰੇ ਜੈਸੇ ਮੇਰੇ ਮੁਸੇ ਵਾਲਾ ਪਿੱਛੇ ਤੂੰ ਡਰ ਜਾਏ ਜੈਸੇ ਤੁਝੇ मेरे पिछे झोटा खड़ा वा ओ लिखा रहा ठीक है रोल दूंगा ਜਿਵੇਂ ਉਹਨੇ ਰੋਲੀ ਰੱਖੇ ਸੀ ਨਾ ਜਿਹੜੇ ਉਹਦੇ ਨਾਲ ਬੀਫ ਚ ਆ ਗਏ ਸੀ ਜਾਂ ਕੰਟਰੋਵਰਸੀ ਕਰਦੇ ਸੀ ਕਰੀਅਰ ਖਤਮ ਉਹ ਵਾਲਾ ਸਿਸਟਮ ਆ ਕਿ ਚਲੋ ਨਿਕਲੋ ਖੜਾ ਝੋਟਾ ਨਾਲ ਕਹਿੜਾ ਯਾਰ बेटा बना स्टार सर पे मम्मी का हाथ है हम है बाकी बाजू कर दे अब बाजी घर में हम मुझसे आला जैसे सच्चाई मेरे पास जैसे मुझसे आला लिखे रैप करे जैसे मेरे मुझसे आला पीछे तू डर जाए जैसे तुझे मुझसे आला दिखे अल्ले जैसे बढ़ाए अब भी मुझसे आला जी कहता तू डर जाए जिद्दा मुझसे आला लिखे यार कितनी बार वो ही दिखे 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 सॉरी यार कैंड जीते और कितने यहाँ खिलाफ है 10 साल से गेम में अभी भी करते राज है अभी भी करते पुण्य अभी भी गुनहगार है बीट यार बाजिर सीरियसली मैम सल्यूट मैम बाजिर इन द हुड ਕੈਡ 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 ਆਦਾ ਕੰਮ ਹੀ ਡੱਡ ਕਰਦਾ ਜਮਾ ਹੀ ਡੱਡ ਉਮੀਦ ਨਹੀਂ ਸੀਰੀਅਸਲੀ ਮੈਨ ਪਹਿਲਾਂ ਜਦੋਂ ਡੀਵਾਈਨ ਨੇ ਸ਼ੁਰੂ ਕੀਤਾ ਇੱਕ ਉਹ ਬਣਿਆ ਸੀ ਮਾਹੌਲ ਕਿ ਡੀਵਾਈਨ ਦਾ ਰੈਪ ਆ ਮੈਨੂੰ ਪਹਿਲਾਂ ਲੱਗਾ ਸੀ ਕਿ ਵਾਜ਼ਰ ਹੀ ਗਾ ਰਿਹਾ ਮੈਨੂੰ ਇਹ ਸੀਗਾ ਕਿ ਜਦੋਂ ਸ਼ੁਰੂ ਹੋਇਆ ਕਿ ਡੀਵਾਈਨ ਆ ਗਿਆ ਡੀਵਾਈਨ ਦਾ ਰੈਪ ਵਾਜ਼ਰ ਨੇ 뮤직 ਕੀਤਾ ਦੈਨ ਵਾਜ਼ਰ ਨੇ ਡੀਵਾਈਨ ਨੇ ਆਪਣੇ ਜੋ ਲਾਈਨਸ ਨੇ ਟਾਈਟਲ ਉਹ ਕੀਤੀਆਂ ਉਸ ਤੋਂ ਬਾਅਦ ਆ ਗਿਆ ਵਾਜ਼ਰ ਫਿਰ ਇਹ ਵੀ ਸਰਪ੍ਰਾਈਜ਼ ਹੋਗਾ ਕਿ ਵਾਜ਼ਿਰ ਵੀ ਵਿੱਚ ਗਾ ਰਿਹਾ ਵੀ ਇੱਦਾਂ ਦਾ ਰੈਫਰੈਂਸ ਦੇ ਰਿਹਾ ਕਿ ਸਹੀ ਗੱਲ ਦੋ ਪੈਰਾਂ ਦਾ ਪਤਾ ਨਹੀਂ ਲੱਗਾ ਵੀ ਯੂਜ਼ ਹੀ ਲੱਗੀ ਆ ਮੇਰੀ ਮਰਗ ਘੁੰਮਦੀ ਆ ਤੇਰਾ ਸ਼ਹਿਰ ਸਾਰਾ ਸਾਇਲੈਂਟ ਹਨਾ ਜੋ ਵੀ ਜਿੱਦਾਂ ਘੈਂਟ ਲਿਰਿਕਸ ਪੂਰੇ ਓਕੇ ਰਿਪੋਰਟ ਫਿਰ ਆ ਗਈ ਗੱਲ ਡਿਵਾਈਨ ਦੇ ਫਿਰ ਟਾਈਟਲ ਫਿਰ ਉਸ ਤੋਂ ਬਾਅਦ ਬਾਈ ਨੇ ਜਿੱਦਾਂ ਹੀ ਇਹਨੇ ਆਪਣਾ ਛੱਡਿਆ ਨਾ ਵਰਸ ਸਿਰਾ ਬਾਈ ਸਿਰਾ ਸੀਰੀਅਸਲੀ 50-60% ਬੰਦੇ ਨੇ ਕ੍ਰੈਡਿਟ ਦਿੱਤਾ ਸਿੱਧੂ ਬਾਈ ਲਿਰਿਕਸ ਦੇ ਵਿੱਚ ਇਹ ਯਾਰੀ ਆ ਬਾਈ ਰਿਸਪੈਕਟ ਆ ਬੰਦਾ ਜਦੋਂ ਅੱਜ ਵੀ ਸ਼ੋਅ ਲਾਉਣ ਜਾਂਦਾ ਇਹਦੇ ਜੋ ਹੁੱਡੀਆਂ ਪਾਈਆਂ ਹੁੰਦੀਆਂ ਨੇ ਜਾਂ ਕੁਛ ਆ ਤਾਂ ਸਿੱਧੂ ਮੂਸੇਵਾਲੇ ਦਾ ਇੱਥੇ ਆਪਣੀ ਇੰਡਸਟਰੀ ਦੇ ਵਿੱਚ ਇਹਨੂੰ ਡਿਵਾਈਨ ਨੂੰ ਦੇਖ ਕੇ ਤੇ ਡਰੇਕ ਨੂੰ ਦੇਖ ਕੇ ਪਾਉਣ ਲੱਗੇ ਆ ਸ਼ਰਟਾਂ ਸਿੱਧੂ ਬਾਈ ਦੀਆਂ ਜਾਂ ਕੁਛ ਇਹ ਬੰਦਿਆਂ ਨੇ ਆਪਣੇ ਆਪ ਦਿਮਾਗ ਤੋਂ ਆਪਣੇ ਕਿ ਅਸੀਂ ਲੋਇਲ ਆ ਆਪਣੇ ਯਾਰ ਨਾਲ ਸਹੀ ਆ ਸਾਡਾ ਭਰਾ ਉਹ ਸਹੀ ਆ ਜੇ ਅੱਜ ਸਾਡੇ ਵਿੱਚ ਨਹੀਂ ਆ ਸਰੀਰਕ ਤੌਰ ਤੇ ਸਾਰੀ ਇੰਡਸਟਰੀ ਤਬਾਹ ਕਰਦਾ ਬੰਦਾ ਸਹੀ ਆ ਆਪਣੇ ਇੱਕ ਲਿਰਿਕਸ ਨਾਲ ਕਿ ਵੀ ਆ ਸਿੱਧੂ ਮੂਸੇਵਾਲਾ ਵੀ ਬੈਠਾ ਬੈਠਾ ਦੁਨੀਆ ਨੂੰ ਛੇਦ ਕਰ ਦੂੰ ਉਹ ਚੀਜ਼ ਅਜੀ ਡਿਵਾਈਨ ਸਿੰਗਰ ਵਾਂਗੂ ਨਹੀਂ ਉਹ ਵੀ ਇੱਕ ਨਾਮ ਆ ਲੇਵਲ ਆ ਉਹ ਵੀ ਬੰਦਾ ਸਹੀ ਆ ਜੇ ਜਿਹੜੇ ਬੰਦੇ ਤੇ ਇੱਕ ਫਿਲਮ ਬਣੀ ਆ ਉਸਤਾਦ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਮੇਨ ਚੀਜ਼ ਇਹ ਆ ਬੰਦੇ ਨੇ ਕਮਾਈ ਆ ਇੱਜ਼ਤ ਸਹੀ ਆ ਨਾਮ ਬਣਾਇਆ ਰੋੜਾਂ ਤੇ ਜਿੱਦਾਂ ਸਿੱਧੂ ਬਾਈ ਕਹਿੰਦਾ ਅਸੀਂ ਗੋਡੇ ਘਸਾਏ ਅਸੀਂ ਔਖੇ ਮਾੜੇ ਦਿਨ ਦੇ ਕੇ ਅਸੀਂ ਕਿਉਂ ਨਾ ਬਾਈ ਹੰਕਾਰ ਕਰੀਏ ਜਾਂ ਅਸੀਂ ਕਿਉਂ ਨਾ ਕਹੀਏ ਵੀ ਹਾਂ ਸਾਡੀ ਗੱਲਬਾਤ ਹੈਗੀ ਆ ਠੀਕ ਤੇ ਇਹਨੂੰ ਕੋਈ ਕਹਿ ਨਹੀਂ ਸਕਦਾ ਕਿ ਸਿੱਧੂ ਬਾਈ ਦਾ ਨਾਮ ਲੈ ਕੇ ਗਾਣਾ ਚੱਲਿਆ ਹਾਂ ਬਈ ਨਾ ਇਹ ਬੰਦੇ ਵੀ ਲੱਗ ਆਰਮੀ ਹੈ ਕਪੜੀ ਇਹ ਹਾਂ ਇਹ ਮੇਨ ਚੀਜ਼ ਹੈ ਨਾ ਇਹ ਆੜੀ ਨੇ ਹਾਂ ਭਰਾਵਾਂ ਨੂੰ ਪਿਆਰ ਰਿਸਪੈਕਟ ਦਿਖਾਈ ਬੰਦੇ ਨੇ
ਆਪਦਾ ਵੀ ਨਾਮ ਹੋਵੇ ਉਹੀ ਕਹਿ ਰਿਹਾ ਸਿੱਧੂ ਨੂੰ ਰੱਖਣਾ ਯਾਰ ਉਹੀ ਕਹਿ ਰਿਹਾ ਨਾ ਕਿ 100% ਇਹਨੇ ਲਿਰਿਕਸ ਲਿਖੇ 100 ਚੋਂ 60% ਕ੍ਰੈਡਿਟ ਸਿੱਧੂ ਬਾਈ ਨੂੰ ਦੇਤਾ ਕਿ ਮੇਰੇ ਪਿੱਛੇ ਉਹ ਖੜਾ ਤੇ ਜਿਵੇਂ ਮੇਰੇ ਤੋਂ ਉਹ ਲਿਖਾ ਰਿਹਾ ਤੇ ਤੂੰ ਇਦਾਂ ਡਰੀ ਜਾ ਰਿਹਾ ਜਿੱਦਾਂ ਤੈਨੂੰ ਮੂਸੇ ਵਾਲਾ ਹੀ ਦਿਖਦਾ ਪਿਆ ਸੋ ਲਿਰਿਕਸ ਮੈਨ ਘੈਂਟ ਲੈਵਲ ਰਿਸਪੈਕਟ ਮੈਨ ਰਿਸਪੈਕਟ ਬਾਜ਼ੀ ਨੂੰ ਵੀ ਰਿਸਪੈਕਟ ਡੀ ਬਾਈ ਨੂੰ ਰਿਸਪੈਕਟ ਝੋਟੇ ਨੂੰ ਤਾਂ ਐਜ਼ ਆਲਵੇਜ਼ ਤੁਹਾਨੂੰ ਪਤਾ ਹੀ ਆ ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ ਬਰੋਲਾ ਹੀ ਆ ਜਿਹੜਾ ਵਿੱਚ ਆਈ ਜਾਊਗਾ ਠੀਕ ਆ ਉਹਨੂੰ ਘਮਾਈ ਜਾਊਗਾ ਫਿਰ ਤਾਂ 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 ਉਹ ਵਾਲਾ ਸਿਸਟਮ ਆ ਜੇ ਕੋਈ ਪਿਆਰ ਨਾਲ ਤੇ ਆਊਗਾ ਤਾਂ ਉਹਨੂੰ ਵੀ ਘੁਮਾ ਕੇ ਉੱਪਰ ਲੈ ਕੇ ਆਉਂਦਾ ਨਾਮ ਵਧੀਆ ਬਣਾਉਂਦਾ ਸਿਸਟਮ ਠੀਕ ਆ ਜੇ ਕੋਈ ਤੈਬੜ ਹੈਪੜ ਕਰਦਾ ਫਿਰ ਉਹਦੇ ਗੇੜੇ ਵੀ ਪੂਰੇ ਪਾਉਂਦਾ ਝੋਟਾ ਸੀਰੀਅਸ ਬਾਕੀ ਤੁਸੀਂ ਦੱਸੋ ਕਿਵੇਂ ਲੱਗੀ ਵੀਡੀਓ ਸੱਚ ਹਾਂ ਇੱਕ ਚੀਜ਼ ਹੋਰ ਅਸੀਂ ਪਿੱਛੇ 2-3 ਜਿਹੜੀ ਵੀਡੀਓ ਪਾਈਆਂ ਉਹਨਾਂ ਵਿੱਚ ਅਸੀਂ ਕਿਹਾ ਵੀ ਹਾਂ ਬੈਲ ਆਈਕਨ ਜੇ ਉਹ ਜਾਂ ਮੈਸੇਜ ਅਸੀਂ ਕਰਦੇ ਹਾਂ ਗੱਲ ਜਾਂ ਕੋਈ ਵੀ ਇੱਦਾਂ ਚੀਜ਼ਾਂ ਅਸੀਂ ਉਹ ਬਹੁਤ ਚੀਜ਼ਾਂ ਚੇਂਜ ਕਰਦੇ ਹਾਂ ਵੀਡੀਓਜ਼ ਦੇ ਵਿੱਚ ਸੋ ਉਸ ਚੀਜ਼ ਨੂੰ ਕਈ ਭੈਣ ਭਰਾ ਕਹਿ ਰਹੇ ਵੀ ਤੁਸੀਂ ਟੈਨਸ਼ਨ ਨਾ ਲਓ ਡਿਸਪੁਆਇੰਟ ਡਿਸਪੁਆਇੰਟ ਨਾ ਹੋ ਸਹੀ ਆ ਵੀ ਤੁਸੀਂ ਆ ਫਿਕਰ ਨਾ ਕਰੋ ਅਸੀਂ ਤੁਹਾਡੇ ਨਾਲ ਆ ਵੀ ਹਾਂ ਸਾਨੂੰ ਪਤਾ ਤੁਸੀਂ ਸਾਡੇ ਨਾਲ ਹੋ ਸਾਰੇ ਭੈਣ ਭਰਾ ਨਾ ਸਾਨੂੰ ਫਿਕਰ ਆ ਨਾ ਅਸੀਂ ਟੈਨਸ਼ਨ ਲਈ ਗਈ ਚੀਜ਼ ਦੀ ਨਾ ਸਾਨੂੰ ਕੋਈ ਬੈਡ ਫੀਲ ਹੋ ਰਿਹਾ ਠੀਕ ਆ ਵੀ ਅਸੀਂ ਜਸਟਿਸ ਦੀ ਗੱਲ ਕਰ ਸਾਨੂੰ ਪ੍ਰਾਊਡ ਹੀ ਫੀਲ ਹੋ ਰਿਹਾ ਆਪਣੇ 'ਤੇ ਉਸ ਚੀਜ਼ ਦਾ ਮਤਲਬ ਸਿਰਫ ਸਾਡੇ ਕਹਿਣ ਦਾ ਇਹੀ ਸੀਗਾ ਕਿ ਜਿੱਦਾਂ ਕੋਈ ਹੋਰ ਬੰਦਾ ਜਿਵੇਂ ਕੋਈ ਅਸੀਂ ਇੱਕ ਪੇਜ ਮੈਂਸ਼ਨ ਕੀਤੇ ਚੈਨਲ ਠੀਕ ਆ ਵੀ ਆਹ ਬਕਵਾਸ ਨਿਊਜ਼ ਬਣਾ ਬਣਾ ਕੇ ਚੱਲਦਾ ਪਿਆ ਉਹਦੀਆਂ ਕਲਿੱਪਾਂ ਕੱਟ ਕੱਟ ਕੇ ਲੋਕ ਵਾਇਰਲ ਕਰਦੇ ਆ ਉਹਦਾ ਵੀਡੀਓਜ਼ ਲੈ ਕੇ ਲੋਕ ਵਾਇਰਲ ਕਰਦੇ ਉਹ ਆਹ ਦੇਖ ਸਿੱਧੂ ਬਾਈ ਬਾਰੇ ਕੀ ਬੋਲ ਰਹੇ ਉਹਦਾ ਕੰਮ ਕੀ ਹੈ ਵਿਊਜ਼ ਆ ਰਹੇ ਦੈਟਸ ਇਟ ਅਗਲੇ ਦਾ ਕੰਮ ਚੱਲਦਾ ਪਿਆ ਸਾਡੇ ਕਹਿਣ ਦਾ ਮਤਲਬ ਇਹ ਸੀਗਾ ਕਿ ਸਾਡੀ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੋਈ ਮੈਸੇਜ ਚੰਗਾ ਲੱਗਦਾ ਨਾ ਤੇ ਉਹੀ ਚੀਜ਼ ਜਿਵੇਂ ਇੱਕ ਨਿਊਜ਼ ਰਿਪੋਰਟਰ ਕਹਿ ਰਿਹਾ ਕਿ ਸਾਨੂੰ ਮਾਫ਼ੀ ਮੰਗ ਲੈਣੀ ਚਾਹੀਦੀ ਆ ਸਿੱਧੂ ਬਾਈ ਨੂੰ ਅਸੀਂ ਇੱਦਾਂ ਗਲਤ ਸਮਝਿਆ ਉਹ ਚੀਜ਼ ਅਸੀਂ ਪਹਿਲੀ ਵੀਡੀਓ ਤੋਂ ਬੋਲਦੇ ਪਏ ਹਾਂ ਕਿ ਯਾਰ ਇੱਦਾਂ ਇੱਦਾਂ ਕਰਕੇ ਵੀ ਸਾਰਿਆਂ ਦਾ ਹੱਥ ਬਰੋਬਰ ਆ ਉਹਦੀ ਇਮੇਜ ਖਰਾਬ ਕਰਨ 'ਚ ਠੀਕ ਆ ਬਟ ਕਿਸੇ ਨੇ ਕੋਈ ਸ਼ੇਅਰ ਨਹੀਂ ਕੀਤੀ ਕੋਈ ਅਗਰ ਉਹ ਬੰਦੇ ਦੇ ਥੋੜ੍ਹੇ 4 ਸਬਸਕ੍ਰਾਈਬਰ ਵੱਧ ਨੇ ਜਾਂ ਉਹਨੂੰ ਕੋਈ 4 ਪਬਲਿਕ ਫਿਗਰ ਜਾਣਦੇ ਆ ਸਹੀ ਆ ਉਹਦੀਆਂ ਕਲਿੱਪਾਂ ਕੱਟ ਕੱਟ ਕੇ ਵਾਇਰਲ ਕਰ ਦਿਓ ਜੀ ਵਾਇਰਲ ਇਹ ਨਾ ਕਰਿਆ ਕਰੋ ਚੰਗੀ ਗੱਲ ਸਹੀ ਸਾਡਾ ਕੋਈ ਨਾ ਮੈਂਸ਼ਨ ਕਰਿਓ ਅਕਾਊਂਟ ਨਾ ਸਾਡਾ ਚੈਨਲ ਕਰਿਓ ਸਾਡੇ ਕਹਿਣ ਦਾ ਮਤਲਬ ਇਹੀ ਸੀਗਾ ਕਿ ਜਦੋਂ ਕੋਈ ਤੁਹਾਨੂੰ ਮੈਸੇਜ ਲੱਗਦਾ ਨਾ ਸਾਡੀ ਵੀਡੀਓ ਚੰਗਾ ਇਹ ਨਾ ਦੇਖਿਆ ਕਰੋ ਕਿ ਜਿਹੜੇ 10,000 ਫੋਲੋਅਰ ਆ 20,000 ਫੋਲੋਅਰ ਆ ਇੰਸਟਾਗ੍ਰਾਮ ਤੇ ਉਹਨੇ ਕਹਿਤੀ ਗੱਲ ਤਾਂ ਵਾਇਰਲ ਕਰ ਦਿਓ ਜੀ ਹੈ ਨਾ ਇਹ ਚੀਜ਼ ਨਾ ਕਰਿਆ ਕਰੋ ਉਹਨਾਂ ਦਾ ਮਕਸਦ ਕੀ ਆ ਦੈਟ ਸਿੰਪਲ ਮਕਸਦ ਆ ਦੈਟਸ ਇਟ ਕਿ ਆ ਵਿਊਜ਼ ਆਣਗੇ ਅਸੀਂ ਚੱਲੀਏ ਕਿਸੇ ਨਾ ਕਿਸੇ ਤਰ੍ਹਾਂ ਮੂਹਰੇ ਆਈਏ ਠੀਕ ਆ ਹੁਣ ਹਰ ਇੱਕ ਬੰਦਾ ਸਿਆਣੀਆਂ ਗੱਲਾਂ ਕਰੀ ਜਾਂਦਾ ਠੀਕ ਆ ਜਿਹੜੇ ਨਾਲ ਕੋ ਆਰਟਿਸਟ ਠੀਕੇ ਬਾਈ ਦੇ ਉਹ ਕੀ ਆ ਪਹਿਲਾਂ ਬੋਲੇ ਨਹੀਂ ਜਦੋਂ ਪਤਾ ਲੱਗ ਗਿਆ ਕਿ ਹਾਂ ਸਾਡਾ ਕੰਮ ਬਣ ਨਹੀਂ ਰਿਹਾ ਸਿੱਧੂ ਬਾਈ ਦੇ ਫੈਨ ਰੋਸ ਰਹੇ ਆ ਮਿੰਟ 'ਚ ਆ ਕੇ ਬਾਈ ਜਸਟਿਸ ਦੀਆਂ ਗੱਲਾਂ ਕਰੋ ਫਿਰ ਸਾਰਿਆਂ ਨੂੰ ਉਹ ਕਰਨ ਨੂੰ ਫਿਰਦੇ ਸੋ ਦੇਖੋ ਚੀਜ਼ ਅਸੀਂ ਕਿਹੜੀ ਚੀਜ਼ ਦੇ ਉੱਤੇ ਬੋਲੇ ਹਾਂ ਜਸਟਿਸ ਵਾਲੀ ਗੱਲ ਵਿੱਚ ਅਸੀਂ ਬੋਲਾਂਗੇ ਬੋਲਦੇ ਹਾਂ ਠੀਕ ਆ ਅਤੇ ਇੱਦਾਂ ਹੀ ਖੜੇ ਹਾਂ ਫੈਮਿਲੀ ਨਾਲ ਉਹਦੇ ਵਿੱਚ ਸਾਡਾ ਸਾਥ ਦੇਣਾ ਨਹੀਂ ਦੇਣਾ ਜਿਹਨੇ ਉਹਦੀ ਆਪਣੀ ਇੱਛਾ ਵਾ ਸਹੀ ਆ ਸੋ ਬਸ ਇਹ ਮਕਸਦ ਸੀ ਉਹ ਗੱਲ ਕਹਿਣ ਦਾ ਉਹਨੂੰ ਇਹ ਨਾ ਸਮਝੋ ਅਸੀਂ ਦਬਜ ਗਏ ਜਾਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਬਾਈ ਦੇ ਜਸਟਿਸ ਦੀ ਗੱਲ ਨਹੀਂ ਕਰਾਂਗੇ ਅਸੀਂ ਵੀ ਗਾਣੇ ਕਰਨੇ ਆ ਹੋਰ ਏਡੇ ਵਿੱਚ ਸਾਡੇ ਜ਼ਮੀਰ ਵੀ ਨਹੀਂ ਹੋਏ ਨਾ ਏਡੀ ਗਿਰੀ ਸੋਚ ਵਾਲੇ ਹਾਂ ਅਸੀਂ ਮਕਸਦ ਕਹਿਣ ਦਾ ਇਹੀ ਸੀ ਵਾਰ ਵਾਰ ਰਿਪੀਟ ਕਰਦਾ ਕਿ ਮੈਸੇਜ ਵਧੀਆ ਲੱਗਦਾ ਕਿਸੇ ਹੋਰ ਬੰਦੇ ਦੀਆਂ ਗੱਲਾਂ ਦੇਖਣ ਤੋਂ ਪਹਿਲਾਂ ਆਪਣੇ ਤੁਸੀਂ ਆਪਣਾ ਪਰਿਵਾਰ ਸਮਝਦੇ ਹੋ ਜੇ ਰਿਐਕਟਅਪ ਨੂੰ ਤਾਂ ਆਪ ਵਾਇਰਲ ਕਰਿਆ ਕਰੋ ਉਹ ਚੀਜ਼ ਕਿ ਹਾਂ ਆਪ ਬੋਲ ਕੇ ਕਰਿਆ ਕਰੋ ਨਾ ਸਾਡਾ ਕਰੋ ਜੇ ਕਿਸੇ ਦੇ ਦਿਮਾਗ 'ਚ ਇਹ ਵੀ ਆ ਰਿਹਾ ਨਾ ਕਿ ਆਪਦਾ ਫਾਇਦਾ ਸੋਚਦੇ ਹੋਣੇ ਆ ਵਿਊਜ਼ ਸਬਸਕ੍ਰਾਈਬਰ ਉਹ ਵੀ ਨਾ ਕਰੋ ਸੇਮ ਚੀਜ਼ ਆਪ ਬੋਲ ਕੇ ਜਾਏ ਮਾਰੇ ਕਰੋ ਹਾਂ ਆਪ ਬੋਲੋ ਆਪ ਟਾਈਪ ਕਰਕੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਬਸ ਸਾਡਾ ਕੁਝ ਵੀ ਮੈਂਸ਼ਨ ਕਰਨ ਦੀ ਲੋੜ ਨਹੀਂ ਬਾਕੀ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ ਬਾਕੀ ਹੈਸ਼ਟੈਗ ਜਰੂਰ ਯੂਜ਼ ਕਰੋ ਕਮੈਂਟਾਂ 'ਚ ਵੀ ਤੇ ਟਵਿੱਟਰ ਤੇ ਵੀ ਵੱਧ ਤੋਂ ਵੱਧ ਵੀ ਵਾਟ ਜਸਟਿਸ ਐਂਡ ਜਸਟਿਸ ਫੋਰ ਸਿੱਧੂ ਮੂਸੇਵਾਲਾ ਬਾਕੀ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਲਾਈਕ ਕਮੈਂਟ ਜਰੂਰ ਕਰਿਓ ਘੰਟੀ ਵਾਲਾ ਬਟਨ ਜਰੂਰ ਦਬਿਓ ਤੇ ਤੁਹਾਨੂੰ ਪਤਾ ਲੱਗਦਾ ਰਹੇ ਵੀਡੀਓ ਟਾਈਮ ਟੂ ਟਾਈਮ ਆਉਂਦੀ ਹੈ ਜਿਵੇਂ ਵੀ ਆਲ ਤੇ ਕਰ ਦਿਓ ਜਰੂਰ ਠੀਕ ਆ ਤੇ ਬਾਕੀ ਅਡੀਓਜ਼ ਅਮੀਗੋ।